शादी हो जा रही मेरी सकी भतीजी सी। ठीक है, मेरा बेटा बीमार सी, मेरी भतीजी नु ओदे नाल कोई लगाव सी, ओने अपनी मर्जी नाल कहा भी मैं शादी करनी है। कितनी उम्र सी भतीजी दी? भतीजी नु 16 साल है। 16 साल लगना जी, लग गई 2008 लग गई कि लगना मेरा बेटा बीमार सी, मेरी भतीजी नु ओदे नाल कोई लगाव सी, ओने अपनी मर्जी नाल कहा भी मैं शादी करनी है। कितनी उम्र सी भतीजी दी? भतीजी नु 16 साल है। 16 साल लगना जी, लग गई 2008 लगना चलो मीडिया ने बचा लिया। मीडिया ने नहीं बचाया जी, एक एनजीओ लागे खड़े ने बचाया, उन्होंने नाम मीडिया ने सारे ने बुलाया, मीडिया ने नहीं बचाया, मीडिया ने बुलाया वा। लड़के की उम्र कितनी है? लड़के दी उम्र भाई 19। अच्छा, लड़के नु होया की सी जी? ओना नु नहीं उठ सकदा भाई, जंग मैन सीगा ते सट लगी थे ब्रेन ते। अच्छा हां, ओदिया जो भी मतलब की 19 मार्च दा ओ तो बाद इथे 2 महीने के हड़ केस भी रिया वा, अप्रैल महीने च ओनु सट लगी 2 अप्रैल। नहीं मंजे तो उठ के चल के आसा थाने आएगा फिर? नहीं थाने ने ओनु फड़ के लेना पेंदा। फिर एह गल कहो ना, फिर आके किन्ने के चल फिजिकल गाड़ी सिनेमा चल रिया। हां जी, फिजिकल तौर ते तुसी मानदे हो ना कोपर ठीक नहीं है? हां जी हां जी। फिर भी तुसी लड़की शादी कर दे? चलो भाई, चलो आप गलती मानते हैं। हाँ जी, पुलिस अधिकारियों ने फिलहाल तुम की क्या? कुछ नहीं, कहंदे कि शादी तुसी नहीं करनी। मैं कहा अपन नहीं करनी, गलती होगी साडे कोल। बस जी, 14 साल दी कुड़ी दा ब्याह हो चलिया। ओ सर, ओ हो गया, रुक गया सर। ਕੀ ਟੋਟਲ ਮੈਟਰ ਦੱਸ ਦਿਓ ਕੀ ਹੈਗਾ ਜੀ? ਉਹ 14 ਸਾਲਾਂ ਦਾ ਰਿਸ਼ਤੇਦਾਰ ਨੇ ਇੱਕ ਕਰ ਲਿਆ ਯਾਰ ਚ, ਭੂਆ ਮਾਮੇ ਦੇ ਮੁੰਡਾ ਸੀਗਾ ਤੇ ਹੁਣ ਨਹੀਂ ਹੋਇਆ ਸਰ, ਉਹ ਰੁਕ ਗਿਆ ਜੀ। ਆਏ ਐਨਜੀਓ ਆਪਣੇ ਡੀਸੀ ਦਫ਼ਤਰੋਂ, ਐਨਜੀਓ ਵਾਲੇ ਸਰਕਾਰੀ ਉਹਨਾਂ ਨੇ ਲਿਖਾ ਰੂ ਲਿਆ ਉਹਨਾਂ। ਸਰ ਤੁਸੀਂ ਮੌਕੇ ਤੇ ਗਏ ਸੀ, ਕਿੰਨੇ ਸਾਲ ਦੀ ਕੁੜੀ ਦੇ ਪ੍ਰੂਫ? ਕੁੜੀ ਹੈਗੀ, ਪ੍ਰੂਫ ਮਿਲੇ ਨਹੀਂ। ਕੁੜੀ ਜਿਹੜੀ ਹੈ ਸਰ ਉਹ 15-16 ਸਾਲਾਂ ਦੀ ਹੈ, ਮੁੰਡਾ ਮੁੰਡਾ ਜਿਹੜਾ 20 ਸਾਲਾਂ ਦਾ, ਮੁੰਡਾ ਹੈਂਡੀਕੈਪਟ ਆ, ਚੱਲਣ ਫਿਰਨ ਜੋਗਾ, ਉਤਨਾ ਭੂਆ ਮਾਮੇ ਦੇ ਕੁੜੀ ਬੱਚੇ। ਰਿਸ਼ਤੇਦਾਰੀ 'ਚ ਵਿਆਹ ਕਰ ਰਹੇ? ਹਾਂਜੀ ਹਾਂਜੀ, ਆਪਸੀ 'ਚ ਹੀ ਕਰਾ ਰਹੇ। ਭੂਆ ਕੁੜੀ ਦੀ, ਜਿਹੜਾ ਮੁੰਡਾ ਇਹਦੀ ਮਾਂ ਹੈ, ਉਹ ਭੂਆ ਲੱਗਦੀ ਕੁੜੀ ਦੀ। ਹਾਂਜੀ ਸਰ, ਤੁਸੀਂ ਮੌਕੇ 'ਤੇ ਗਏ, ਮੁੰਡੇ ਦੀ ਕੀ ਹਾਲਤ ਵੇਖੀ? ਮੁੰਡਾ ਬਿਲਕੁਲ ਅਪਾਹਜ ਹੈ ਜੀ। ਤੇ ਫਿਰ ਉਹਦੇ ਬਾਅਦ ਘੋੜੀ ਵੀ ਕੀਤੀ ਗਈ, ਗੱਡੀ ਵੀ ਤਿਆਰ ਕਰਾਈ ਗਈ ਸੀ? ਉਹ ਤੇ ਚਾਵਾਂ ਨੂੰ ਕੀਤੀ ਸੀ ਉਹਨਾਂ ਦੇ, ਉਹ ਚਾਹ ਵਿੱਚ ਹੀ ਰਹਿ ਗਏ ਸਰ ਹੁਣ। ਤੇ ਲੱਗਦਾ ਨਹੀਂ ਵੀ ਆਹ ਭੈਣ ਭਰਾਵਾਂ ਦਾ ਵਿਆਹ ਹੋ ਚੱਲਿਆ ਸੀ? ਉਹ ਰੋਕਤਾ ਐਨਜੀਓ ਨੇ ਆਣ ਕੇ ਸਰ। ਤੇ ਸਰ ਕੀ ਕਾਰਵਾਈ ਕੀਤੀ? ਪਹਿਲਾਂ ਵੀ ਇੱਕ ਕੁੜੀ ਦਾ ਵਿਆਹ ਕੀਤਾ ਸੀ। ਕਾਰਵਾਈ ਐਨਜੀਓ ਲੈ ਗਈ ਉਹਨਾਂ ਦੀ ਆਣ ਕੇ, ਉਹਨਾਂ ਨੂੰ ਪੁੱਛ-ਪਾਲ ਕੇ ਲੈ ਲਿਆ। ਇਹ ਥੋੜਾ ਕੋਈ ਪੈ ਜਾਗਾ ਤਾਂ ਮਜਾਕ ਨਾ, ਚੰਗਾ ਭਲਾ ਜੰਗ ਮੈਨ ਮੁੰਡਾ ਸੀਗਾ ਉਹ, ਉਹਦੇ ਸਾਹਮਣੇ ਚੱਕਰ ਜਦੋਂ ਨਗੇੜ ਚੱਕਿਆ ਮੇਰੀ ਢੇਡਿਆ ਮੇਰੇ ਭਰਾ ਦਾ, ਮੈਂ ਕੋਈ ਇਦਾਂ ਦਾ ਥੋੜਾ ਮਾਰਾ ਸੋਚੂਗੀ ਉਹਦਾ। शादी हो जा रही, मेरी सकी भतीजी सी। ठीक है, मेरा बेटा बीमार सी, मेरी भतीजी नु ओदे नाल कोई लगाव सी, ओने अपनी मर्जी नाल कहा भी मैं शादी करनी है। कितनी उम्र सी भतीजी दी? भतीजी नु 16 साल है। 16 साल लगना जी।
मेरा बेटा बिमार सी, मेरी भतीजी नूं ओहदे नाल कोई लगाव सी, उहने अपनी मर्जी नाल कहा भी मैं शादी करनी है। किन्नी उम्र सी भतीजी दी? भतीजी नूं 16वां साल है। 16वां साल लगना जी, लग गया 2008 दा। लग गया कि लगना ਬਾਜੀ ਆ ਫਰਵਰੀ ਦੇ ਮਹੀਨੇ ਲੱਗਣਾ। ਅੱਛਾ ਲੱਗਦਾ ਕਿ ਅਸੀਂ ਗਲਤ ਕਰਨ ਜਾ ਰਹੇ ਸੀ। ਹਾਂ ਗਲਤ ਕਰਨ ਜਾ ਰਹੇ ਸੀ ਪਰ ਹੁਣ ਐਸਾ ਨਹੀਂ ਕਰ ਕੁਝ ਨਹੀਂ ਕਰਾਂ। ਮੈਡਮ ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ ਹੈ? ਮੇਰੇ ਕੋਲ ਭਾਜੀ ਹੋ ਗਿਆ ਉਹਨੂੰ 10 ਮਹੀਨੇ ਹੋ ਗਏ। ਅੱਛਾ ਮੌਕੇ ਤੇ ਤੁਹਾਡੇ ਕੋਲ ਪਹੁੰਚਿਆ, ਲੱਗਦਾ ਕਿ ਜੇਕਰ ਕੋਈ ਨਾ ਪਹੁੰਚਦਾ ਤੁਸੀਂ ਵਿਆਹ ਕਰ ਦੇਣਾ ਸੀ ਲੜਕੀ ਦਾ? ਚਲੋ ਭਾਈ ਜੀ ਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋ ਗਈ ਸੀ। ਹਾਂ ਚਲੋ ਮੀਡੀਆ ਨੇ ਬਚਾ ਲਿਆ ਭਾਜੀ। ਨਹੀਂ ਮੀਡੀਆ ਨੇ ਨਹੀਂ ਬਚਾਇਆ ਜੀ, ਇੱਕ ਐਨਜੀਓ ਜਿਹੜੀ ਲਾਗੇ ਖੜੇ ਨੇ ਉਹਨਾਂ ਨੇ ਬਚਾਇਆ, ਉਹਨਾਂ ਦਾ ਨਾਮ। ਚਲੋ ਮੀਡੀਆ ਨੇ ਤੇ ਸਾਰੇ ਨੇ ਬੁਲਾਇਆ, ਮੀਡੀਆ ਨੇ ਨਹੀਂ ਬਚਾਇਆ, ਮੀਡੀਆ ਨੇ ਬੁਲਾਇਆ ਵਾ। ਹਾਂ ਲੜਕੇ ਦੀ ਉਮਰ ਕਿੰਨੀ ਹੈਗੀ ਸੀ? ਲੜਕੇ ਦੀ ਉਮਰ ਭਾਈ 19। ਅੱਛਾ ਲੜਕੀ ਨੂੰ ਹੋਇਆ ਕੀ ਸੀ ਜੀ? ਉਹਨਾਂ ਨੂੰ ਸਕਦਾ ਮਜਦ ਨਹੀਂ ਉੱਠ ਸਕਦਾ ਭਾਈ, ਜੰਗ ਮੈਨ ਸੀਗਾ ਤੇ ਸੱਟ ਲੱਗੀ ਇਥੇ ਬ੍ਰੇਨ ਤੇ। ਅੱਛਾ ਹਾਂ ਉਹਦੀਆਂ ਜੋ ਵੀ ਮਤਲਬ ਕਿ 19 ਮਾਰਚ ਦਾ ਉਹ ਤੋਂ ਬਾਅਦ ਇਥੇ 2 ਮਹੀਨੇ ਕੇ ਹੜ ਕੇਸ ਵੀ ਰਿਹਾ ਵਾ। ਅਪ੍ਰੈਲ ਮਹੀਨੇ ਚ ਉਹਨੂੰ ਸੱਟ ਲੱਗੀ 2 ਅਪ੍ਰੈਲ। ਨਹੀਂ ਮੰਜੇ ਤੋਂ ਉੱਠ ਕੇ ਚੱਲ ਕੇ ਆਸ ਤਾਂ ਥਾਣੀ ਆਏਗਾ ਫਿਰ? ਨਹੀਂ ਥਾਣੀ ਨੇ ਉਹਨੂੰ ਫੜ ਕੇ ਲਿਆਉਣਾ ਪੈਂਦਾ। ਫਿਰ ਇਹ ਗੱਲ ਕਹੋ ਨਾ ਫਿਰ ਆ ਕਿ ਕਿਨੇ ਵਿੱਚ ਚੱਲਦੀ ਫਿਜ਼ੀਕਲ ਗਾੜੀ ਸਿਨੇਮਾ ਚੱਲ ਰਿਹਾ। ਹਾਂਜੀ ਫਿਜ਼ੀਕਲ ਤੌਰ ਤੇ ਤੁਸੀਂ ਮੰਨਦੇ ਹੋ ਨਾ ਕੋਈ ਪੱਟੀ ਨਹੀਂ ਹੈ? ਹਾਂਜੀ ਹਾਂਜੀ। ਤਾਂ ਫਿਰ ਵੀ ਤੁਸੀਂ ਲੜਕੀ ਸ਼ਾਦੀ ਕਰਦੇ? ਚਲੋ ਭਾਈ ਚਲੋ ਆਪਾਂ ਗਲਤੀ ਮੰਨਦੇ ਹਾਂ। ਹਾਂਜੀ ਪੁਲਿਸ ਅਧਿਕਾਰੀਆਂ ਨੇ ਫਿਲਹਾਲ ਤੁਹਾਨੂੰ ਕੀ ਕਿਹਾ? ਕੁਛ ਨਹੀਂ, ਉਹ ਕਹਿੰਦੇ ਕਿ ਸ਼ਾਦੀ ਤੁਸੀਂ ਨਹੀਂ ਕਰਨੀ। ਮੈਂ ਕਿਹਾ ਆਪਾਂ ਨਹੀਂ ਕਰਨੀ, ਗਲਤੀ ਹੋ ਗਈ ਸਾਡੇ ਕੋਲ। ਬਸ ਜੀ ਕਿਉਂਕਿ 14 ਸਾਲ ਦੀ ਕੁੜੀ ਦਾ ਵਿਆਹ ਹੋ ਚੱਲਿਆ ਉਹ ਸਰ ਉਹ ਹੋ ਗਿਆ, ਰੁਕ ਗਿਆ ਸਰ। ਕੀ ਟੋਟਲ ਮੈਟਰ ਦੱਸ ਦਿਓ ਕੀ ਹੈਗਾ ਜੀ? ਉਹ 14 ਸਾਲਾਂ ਦਾ ਰਿਸ਼ਤੇਦਾਰ ਨੇ ਕਰ ਲਿਆ ਆਪ ਚ ਭੂਆ ਮਾਮੇ ਦੇ ਮੁੰਡਾ ਸੀਗਾ ਤੇ ਹੁਣ ਨਹੀਂ ਹੋਇਆ ਸਰ, ਉਹ ਰੁਕ ਗਿਆ ਜੀ। ਆਏ ਐਨ ਜੀ ਓ ਆਪਣੇ ਡੀਸੀ ਦਫ਼ਤਰੋਂ, ਐਨ ਜੀ ਓ ਵਾਲੇ ਸਰਕਾਰੀ ਉਹਨਾਂ ਨੇ ਲਿਖਾ ਰੂ ਲਿਆ ਉਹਨਾਂ। ਸਰ ਤੁਸੀਂ ਮੌਕੇ ਤੇ ਗਏ ਸੀ, ਕਿੰਨੇ ਸਾਲ ਦੀ ਕੁੜੀ ਦੇ ਪ੍ਰੂਫ? ਕੁੜੀ ਹੈਗੀ, ਪ੍ਰੂਫ ਮਿਲੇ ਨਹੀਂ। ਕੁੜੀ ਜਿਹੜੀ ਹੈ ਸਰ ਉਹ 15-16 ਸਾਲਾਂ ਦੀ ਹੈ, ਮੁੰਡਾ ਉਹ ਰੋਕਤਾ ਐਨਜੀਓ ਨੇ ਆਣ ਕੇ ਸਰ। ਤੇ ਸਰ ਕੀ ਕਾਰਵਾਈ ਕੀਤੀ? ਪਹਿਲੇ ਵੀ ਇੱਕ ਕੁੜੀ ਦਾ ਵਿਆਹ ਕੀਤਾ ਸੀ। ਕਾਰਵਾਈ ਐਨਜੀਓ ਲੈ ਗਈ ਸੀ ਉਹਨਾਂ ਦੀ ਆਣ ਕੇ, ਉਹਨਾਂ ਨੂੰ ਪੁੱਛਪਾਲ ਪੁੱਛ ਲੈ ਲਿਆ। ਇਹ ਥੋੜਾ ਕਹੀ ਵਾ ਪੈ ਜਾਓ, ਕਹਤਾ ਤਾਂ ਮਜ਼ਾਕ ਨਾਲ ਚੰਗਾ ਭਲਾ ਜੰਗ ਮੈਨ ਮੁੰਡਾ ਸੀਗਾ ਉਹ। ਉਹਦੇ ਸਾਹਮਣੇ ਦਾ ਚੱਕਰ ਜਦੋਂ ਨਗੇਸ਼ ਢੱਗਾ ਮੇਰੀ ਢੇਡਿਆ ਮੇਰੇ ਭਰਾ ਦਾ, ਮੈਂ ਕੋਈ ਇਦਾਂ ਦਾ ਥੋੜਾ ਮਾੜਾ ਸੋਚੂਗੀ ਉਹਦਾ। ਸ਼ਾਦੀ ਹੋਣ ਜਾ ਰਹੀ, ਉਹ ਮੇਰੀ ਸਕੀ ਭਤੀਜੀ ਸੀ। ਠੀਕ ਹੈ, ਮੇਰਾ ਬੇਟਾ ਬਿਮਾਰ ਸੀ, ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਾਵ ਸੀ, ਉਹਨੇ ਆਪਣੀ ਮਰਜ਼ੀ ਨਾਲ ਕਿਹਾ ਵੀ ਮੈਂ ਸ਼ਾਦੀ ਕਰਨੀ ਹੈ। ਕਿੰਨੀ ਉਮਰ ਸੀ ਭਤੀਜੀ? ਭਤੀਜੀ ਨੂੰ 16ਵਾਂ ਸਾਲ ਹੈ। ਆਪਣੀ ਮਰਜ਼ੀ ਨਾਲ ਕਿਹਾ ਵੀ ਮੈਂ ਸ਼ਾਦੀ ਕਰਨੀ ਹੈ। ਕਿੰਨੀ ਉਮਰ ਸੀ ਭਤੀਜੀ? ਭਤੀਜੀ ਨੂੰ 16ਵਾਂ ਸਾਲ ਹੈ। 16ਵਾਂ ਸਾਲ ਲੱਗਣਾ ਬਾਜੀ ਆ ਫਰਵਰੀ ਦੇ ਮਹੀਨੇ ਲੱਗਣਾ। ਹਾਂ ਗਲਤ ਕਰਨ ਜਾ ਰਹੇ ਸੀ ਪਰ ਹੁਣ ਐਸਾ ਨਹੀਂ ਕਰ ਕੁਝ ਨਹੀਂ ਕਰਾਂ। ਮੈਡਮ ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ? ਮੇਰੇ ਕੋਲ ਭਾਜੀ ਹੋ ਗਿਆ ਉਹਨੂੰ 10 ਮਹੀਨੇ ਹੋ ਗਏ। ਅੱਛਾ ਮੌਕੇ ਤੇ ਤੁਹਾਡੇ ਕੋਲ ਪਹੁੰਚਿਆ, ਲੱਗਦਾ ਕਿ ਜੇਕਰ ਕੋਈ ਨਾ ਪਹੁੰਚਦਾ ਤੁਸੀਂ ਵਿਆਹ ਕਰ ਦੇਣਾ ਸੀ ਲੜਕੀ ਦਾ? ਚਲੋ ਭਾਈ ਜੀ ਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋ ਗਈ ਸੀ। ਹਾਂ ਚਲੋ ਮੀਡੀਆ ਨੇ ਬਚਾ ਲਿਆ ਭਾਜੀ। ਨਹੀਂ ਮੀਡੀਆ ਨੇ ਨਹੀਂ ਬਚਾਇਆ ਜੀ, ਇੱਕ ਐਨਜੀਓ ਜਿਹੜੀ ਲਾਗੇ ਖੜੇ ਨੇ ਉਹਨਾਂ ਨੇ ਬਚਾਇਆ, ਉਹਨਾਂ ਦਾ ਨਾਮ। ਚਲੋ ਮੀਡੀਆ ਤੇ ਸਾਰੇ ਨੇ ਬੁਲਾਇਆ, ਮੀਡੀਆ ਨੇ ਨਹੀਂ ਬਚਾਇਆ, ਮੀਡੀਆ ਨੇ ਬੁਲਾਇਆ ਵਾ। ਹਾਂ ਲੜਕੇ ਦੀ ਉਮਰ ਕਿੰਨੀ ਹੈਗੀ ਸੀ? ਲੜਕੇ ਦੀ ਉਮਰ ਭਾਈ 19। ਅੱਛਾ ਲੜਕੀ ਨੂੰ ਹੋਇਆ ਕੀ ਸੀ ਜੀ? ਉਹਨਾਂ ਨੂੰ ਨਹੀਂ ਉੱਠ ਸਕਦਾ ਭਾਈ, ਜੰਗ ਮੈਨ ਸੀਗਾ ਤੇ ਸੱਟ ਲੱਗੀ ਇਥੇ ਬ੍ਰੇਨ ਤੇ। ਅੱਛਾ ਹਾਂ ਉਹਦੀਆਂ ਜੋ ਵੀ ਮਤਲਬ ਕਿ 19 ਮਾਰਚ ਦਾ ਉਹ ਤੋਂ ਬਾਅਦ ਇਥੇ 2 ਮਹੀਨੇ ਕੇ ਹੜ ਕੇਸ ਵੀ ਰਿਹਾ ਵਾ। ਅਪ੍ਰੈਲ ਮਹੀਨੇ ਚ ਉਹਨੂੰ ਸੱਟ ਲੱਗੀ 2 ਅਪ੍ਰੈਲ। ਨਹੀਂ ਮੰਜੇ ਤੋਂ ਉੱਠ ਕੇ ਚੱਲ ਕੇ ਆਸ ਤਾਂ ਥਾਣੀ ਆਏਗਾ ਫਿਰ? ਨਹੀਂ ਥਾਣੀ ਨੇ ਉਹਨੂੰ ਫੜ ਕੇ ਲਿਆਉਣਾ ਪੈਂਦਾ। ਫਿਰ ਇਹ ਗੱਲ ਕਹੋ ਨਾ ਫਿਰ ਆ ਕਿ ਕਿਨੇ ਵਿੱਚ ਚੱਲਦੀ ਫਿਜ਼ੀਕਲ ਗਾੜੀ ਸਿਨੇਮਾ ਚੱਲ ਰਿਹਾ। ਹਾਂਜੀ ਫਿਜ਼ੀਕਲ ਤੌਰ ਤੇ ਤੁਸੀਂ ਮੰਨਦੇ ਹੋ ਨਾ ਕੋਈ ਪੱਟੀ ਨਹੀਂ ਹੈ? ਹਾਂਜੀ ਹਾਂਜੀ। ਤਾਂ ਫਿਰ ਵੀ ਤੁਸੀਂ ਲੜਕੀ ਸ਼ਾਦੀ ਕਰਦੇ?
चलो भाई चलो आप गलती मानते हैं। हाँ जी पुलिस अधिकारियों ने फिलहाल तुम की क्या कुछ नहीं कहते कि शादी तुसी नहीं करनी मैं कहा नहीं करनी गलती होगी साडे कोल बस जी कभी 14 साल दी कुड़ी दा ब्याह हो चलिया ओ सर ओ हो गया रुक गया सर ਕੀ ਟੋਟਲ ਮੈਟਰ ਦੱਸ ਦਿਓ ਕੀ ਹੈਗਾ ਜੀ ਉਹ 14 ਸਾਲਾਂ ਦਾ ਰਿਸ਼ਤੇਦਾਰ ਨੇ ਕਰ ਲਿਆ ਆਪ ਚ ਭੂਆ ਮਾਮੇ ਦੇ ਮੁੰਡਾ ਸੀਗਾ ਤੇ ਹੁਣ ਵੀ ਹੋਇਆ ਸਰ ਉਹ ਰੁਕ ਗਿਆ ਜੀ ਆਏ ਐਨ ਜੀ ਓ ਆਪਣੇ ਡੀਸੀ ਦਫ਼ਤਰੋਂ ਐਨ ਜੀ ਓ ਵਾਲੇ ਸਰਕਾਰੀ ਉਹਨਾਂ ਨੇ ਲਿਖਾਰ ਖੂੜਿਆ ਉਹਨਾਂ ਸਰ ਤੁਸੀਂ ਮੌਕੇ ਤੇ ਗਏ ਸੀ ਕਿੰਨੇ ਸਾਲ ਦੀ ਕੁੜੀ ਦੇ ਪ੍ਰੂਫ ਕੁੜੀ ਹੈ ਜੀ ਪ੍ਰੂਫ ਲੈ ਲਈ ਕੁੜੀ ਜਿਹੜੀ ਹੈ ਸਰ ਉਹ 15-16 ਸਾਲਾਂ ਦੀ ਹੈ ਮੁੰਡਾ ਮੁੰਡਾ ਜਿਹੜਾ 20 ਸਾਲਾਂ ਦਾ ਮੁੰਡਾ ਹੈਂਡੀਕੈਪਟ ਹੈ ਉਹ ਚੱਲਣ ਫਿਰਨ ਜੋਗਾ ਉਤਨਾ ਭੂਆ ਮਾਮੇ ਦੀ ਕੁੜੀ ਬੱਚੇ ਰਿਸ਼ਤੇਦਾਰੀ 'ਚ ਹੀ ਵਿਆਹ ਕਰ ਰਹੇ ਹਾਂਜੀ ਹਾਂਜੀ ਆਪਸ 'ਚ ਹੀ ਕਰਾ ਰਹੇ ਭੂਆ ਕੁੜੀ ਦੀ ਜਿਹੜਾ ਮੁੰਡਾ ਇਹਦੀ ਮਾਂ ਹੈ ਉਹ ਭੂਆ ਲੱਗਦੀ ਕੁੜੀ ਦੀ ਹਾਂਜੀ ਸਰ ਤੁਸੀਂ ਮੌਕੇ ਰਹੇ ਮੁੰਡੇ ਦੀ ਕੀ ਹਾਲਤ ਵੇਖੀ ਮੁੰਡਾ ਬਿਲਕੁਲ ਅਪਾਹਜ ਹੈ ਜੀ ਤੇ ਫਿਰ ਉਹਦੇ ਸਭ ਘੋੜੀ ਵੀ ਕੀਤੀ ਗਈ ਗੱਡੀ ਵੀ ਤਿਆਰ ਕਰਾਈ ਗਈ ਸੀ ਉਹ ਤੇ ਚਾਵਾਂ ਨੂੰ ਕੀਤੀ ਸੀ ਉਹਨਾਂ ਦੇ ਉਹ ਚਾਹ ਵਿੱਚ ਹੀ ਰਹਿ ਗਏ ਸਰ ਹੁਣ ਤੇ ਲੱਗਦਾ ਨਹੀਂ ਵੀ ਆ ਭੈਣ ਭਰਾ ਦਾ ਵਿਆਹ ਹੋ ਚੱਲਿਆ ਸੀ ਉਹ ਰੋਕਤਾ ਐਨਜੀਓ ਨੇ ਆਣ ਕੇ ਸਰ ਤੇ ਸਰ ਕੀ ਕਾਰਵਾਈ ਕੀਤੀ ਪਹਿਲੇ ਵੀ ਕੁੜੀ ਦਾ ਵਿਆਹ ਕੀਤਾ ਸੀ ਕਾਰਵਾਈ ਐਨਜੀਓ ਲੈ ਗਈ ਸੀ ਉਹਨਾਂ ਦੀ ਆਣ ਕੇ ਉਹਨਾਂ ਨੂੰ ਪੁੱਛ ਪਾਲ ਕੇ ਲੈ ਲਿਆ ਇਹ ਥੋੜਾ ਕਹੀ ਪੈ ਜਾ ਕਹ ਤਾ ਮਜ਼ਾਕ ਨਾ ਚੰਗਾ ਭਲਾ ਜੰਗ ਮੈਨ ਮੁੰਡਾ ਸੀਗਾ ਉਹ ਉਹਦੇ ਸਾਹਮਣੇ ਦੇ ਚੱਕਰ ਚ ਉਹਦਾ ਨਗੇਲ ਟੱਗਾ ਮੇਰੀ ਢੇਡਿਆ ਮੇਰੇ ਭਰਾ ਦਾ ਮੈਂ ਕੋਈ ਇਦਾਂ ਦਾ ਥੋੜਾ ਮਾਰਾ ਸੋਚੂਗੀ ਉਹਦਾ ਸਿਆਣੇ ਬੰਦੇ ਹਾਂ ਤੁਸੀਂ ਆ ਸਮਝਦਾਰ ਆ ਕਹ ਤਾ ਨਹੀਂ ਆਪਣਾ ਤਕਲੀਫ ਸੁਣਾਉਂਦਾ ਸਾਡਾ ਸਾਰਾ ਮਹੱਲਾ ਗਵਾਈ ਦੋਗਾ ਸਾਡਾ ਇਹ ਉਮਰ ਉਹ ਬੱਚੇ ਦੀ ਸੇਵਾ ਕਰਕੇ ਉਹ ਠੀਕ ਕਰਨ ਦੀ ਆ ਨਾ ਕਿ ਉਹਦੇ ਵਿਆਹ ਕਰਨ ਦੀ ਨਹੀਂ ਐਦਾਂ ਕੀਤਾ ਸੀ ਆਪੇ ਆਖਾ ਸੀ ਜੀ ਮੁੰਡੇ ਉਹ ਮੇਰਾ ਹੀ ਤੇ ਮੇਰੇ ਭਰਾ ਮੁੰਡੇ ਆਪਣੇ ਕੱਪੜੇ ਕੱਢ ਨਹੀਂ ਪਾ ਸਕਦੇ ਇਸ ਤਰ੍ਹਾਂ ਦੀ ਮੇਰੇ ਭਰਾ ਤੇ ਮਾਂ ਦੀ ਸ਼ਾਦੀ ਹੋਣ ਜਾ ਰਹੀ ਉਹ ਮੇਰੀ ਸੱਕੀ ਭਤੀਜੀ ਸੀ ਅੱਛਾ ਜੀ ਠੀਕ ਹੈ ਮੇਰਾ ਬੇਟਾ ਬਿਮਾਰ ਸੀ ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਾਉ ਸੀ ਉਹਨੇ ਆਪਣੀ ਮਰਜ਼ੀ ਨਾਲ ਕਿਹਾ ਵੀ ਮੈਂ ਸ਼ਾਦੀ ਕਰਨੀ ਹੈ ਕਿੰਨੀ ਉਮਰ ਸੀ ਭਤੀਜੀ ਦੀ ਭਤੀਜੀ ਨੂੰ 16ਵਾਂ ਸਾਲ ਹੈ 16ਵਾਂ ਸਾਲ ਲੱਗਣਾ ਜੀ ਤੇ ਲੱਗ ਗਿਆ 2008 ਲੱਗ ਗਿਆ ਕਿ ਲੱਗਣਾ ਬਾਜੀ ਆ ਫਰਵਰੀ ਦੇ ਮਹੀਨੇ ਲੱਗਣਾ ਲੱਗਦਾ ਕਿ ਗਲਤ ਕਰਨ ਜਾ ਰਹੇ ਸੀ ਹਾਂ ਗਲਤ ਕਰਨ ਜਾ ਰਹੇ ਸੀ ਪਰ ਹੁਣ ਐਸਾ ਨਹੀਂ ਤਾਂ ਕੁਝ ਨਹੀਂ ਕਰਾਂ ਮੈਡਮ ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ ਮੇਰੇ ਕੋ ਭਾਜੀ ਹੋ ਗਿਆ ਉਹਨੂੰ 10 ਮਹੀਨੇ ਹੋ ਗਏ ਆ ਜਾ ਬਾਜੀ ਚੱਲ ਜਾ ਬਾਜੀ ਚੱਲ ਜਾ ਬਾਜੀ ਮੁੰਡੇ ਨੂੰ ਵੀ ਲੈ ਆ ਮੈਂ ਕਹਿੰਦੇ ਤੇਰੇ ਹੱਥ 12 ਸਾਲਾਂ ਦੀ ਆਪਾਂ ਜੰਗਾ ਤਾਂ ਕੀ ਕਰ ਲੈਂਦੇ ਉਹ ਮੇਰੀ ਥੋੜਾ ਮੇਰੀ ਧੀਆ ਨੂੰ ਮੁੰਡੇ ਨੂੰ ਮੇਰਾ ਬੇਟਾ ਬਿਮਾਰ ਸੀ ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਾਉ ਸੀ ਉਹਨੇ ਆਪਣੀ ਮਰਜ਼ੀ ਨਾਲ ਕਿਹਾ ਮੈਂ ਸ਼ਾਦੀ ਕਰਨੀ ਹੈ ਕਿੰਨੀ ਉਮਰ ਸੀ ਭਤੀਜੀ ਦੀ ਭਤੀਜੀ ਨੂੰ 16ਵਾਂ ਸਾਲ ਹੈ 16ਵਾਂ ਸਾਲ ਲੱਗਣਾ ਜੀ ਲੱਗ ਗਿਆ 2008 ਦਾ ਲੱਗਣਾ ਬਾਜੀ ਆ ਫਰਵਰੀ ਦੇ ਮਹੀਨੇ ਲੱਗਣਾ ਲੱਗਦਾ ਕਿ ਗਲਤ ਕਰਨ ਜਾ ਰਹੇ ਸੀ ਹਾਂ ਗਲਤ ਕਰਨ ਜਾ ਰਹੇ ਸੀ ਪਰ ਹੁਣ ਐਸਾ ਨਹੀਂ ਤਾਂ ਕੁਝ ਨਹੀਂ ਕਰਾਂ ਮੈਡਮ ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ ਮੇਰੇ ਕੋ ਭਾਜੀ ਹੋ ਗਿਆ ਉਹਨੂੰ 10 ਮਹੀਨੇ ਹੋ ਗਏ ਅੱਛਾ ਮੌਕੇ ਤੇ ਤੁਹਾਡੇ ਕੋ ਪਹੁੰਚੇ ਆ ਲੱਗਦਾ ਕਿ ਜੇਕਰ ਕੋਈ ਨਾ ਪਹੁੰਚਦਾ ਤੁਸੀਂ ਵਿਆਹ ਕਰ ਦੇਣਾ ਸੀ ਲੜਕੀ ਦਾ ਚਲੋ ਭਾਈ ਤੁਸੀਂ ਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋਈ ਸੀ ਹਾਂ ਚਲੋ ਮੀਡੀਆ ਨੇ ਬਚਾ ਲਿਆ ਭਾਜੀ ਨਹੀਂ ਮੀਡੀਆ ਨੇ ਨਹੀਂ ਬਚਾਇਆ ਜੀ ਇੱਕ ਐਨਜੀਓ ਜਿਹੜੀ ਲੱਗੇ ਖੜੇ ਨੇ ਉਹਨਾਂ ਨੇ ਬਚਾਇਆ ਉਹਨਾਂ ਦਾ ਨਾਮ ਚਲੋ ਮੀਡੀਆ ਨੇ ਸਾਰੇ ਨੇ ਬੁਲਾਇਆ ਮੀਡੀਆ ਨੇ ਨਹੀਂ ਬਚਾਇਆ ਮੀਡੀਆ ਨੇ ਬੁਲਾਇਆ ਵਾ ਹਾਂ ਲੜਕੇ ਦੀ ਉਮਰ ਕਿੰਨੀ ਹੈਗੀ ਸੀ ਲੜਕੇ ਦੀ ਉਮਰ ਭਾਈ 19 ਅੱਛਾ ਲੜਕੇ ਨੂੰ ਹੋਇਆ ਕੀ ਸੀ ਜੀ ਉਹਨਾਂ ਨੂੰ ਨਹੀਂ ਉੱਠ ਸਕਦਾ ਭਈ ਜੰਗ ਮੈਨ ਸੀਗਾ ਤੇ ਸੱਟ ਲੱਗੀ ਇਥੇ ਬ੍ਰੇਨ ਤੇ ਅੱਛਾ ਹਾਂ ਉਹਦੀਆਂ ਜੋ ਵੀ ਮਤਲਬ ਕਿ 19 ਮਾਰਚ ਦਾ ਉਹ ਤੋਂ ਬਾਅਦ ਇਥੇ 2 ਮਹੀਨੇ ਕੇ ਹੜ ਕੇਸ ਵੀ ਰਿਹਾ ਵਾ ਅਪ੍ਰੈਲ ਮਹੀਨੇ ਚ ਉਹਨੂੰ ਸੱਟ ਲੱਗੀ 2 ਅਪ੍ਰੈਲ ਨਹੀਂ ਮੰਜੇ ਤੋਂ ਉੱਠ ਕੇ ਚੱਲ ਕੇ ਆਸ ਤਾਂ ਥਾਣੇ ਆਏਗਾ ਨਹੀਂ ਥਾਣੇ ਨੇ ਉਹਨੂੰ ਫੜ ਕੇ ਲਿਆਣਾ ਪੈਂਦਾ ਫਿਰ ਇਹ ਗੱਲ ਕਹੋ ਨਾ ਫਿਰ ਆ ਕਿ ਕਿੰਨੇ ਵਜੇ ਚੱਲਦੀ ਫਿਜ਼ੀਕਲ ਗਾੜੀ ਸੇਵਾ ਚੱਲ ਰਿਹਾ ਹਾਂ ਫਿਜ਼ੀਕਲ ਤੌਰ ਤੇ ਤੁਸੀਂ ਮੰਨਦੇ ਹੋ ਨਾ ਕੋਈ ਟੇਕ ਨਹੀਂ ਹੈ ਹਾਂਜੀ ਹਾਂਜੀ ਤਾਂ ਫਿਰ ਵੀ ਤੁਸੀਂ ਲੜਕੀ ਸ਼ਾਦੀ ਕਰਦੇ ਚਲੋ ਭਾਈ ਚਲੋ ਆਪਾਂ ਗਲਤੀ ਮੰਨਦੇ ਹਾਂ ਹਾਂਜੀ ਪੁਲਿਸ ਅਧਿਕਾਰੀਆਂ ਨੇ ਫਿਲਹਾਲ ਤੁਹਾਨੂੰ ਕੀ ਕਿਹਾ ਕੁਛ ਨਹੀਂ ਉਹ ਕਹਿੰਦੇ ਕਿ ਸ਼ਾਦੀ ਤੁਸੀਂ ਨਹੀਂ ਕਰਨੀ ਮੈਂ ਕਿਹਾ ਆਪਾਂ ਨਹੀਂ ਕਰਨੀ ਗਲਤੀ ਹੋ ਗਈ ਸਾਡੇ ਕੋਲ ਬਸ ਜੀ ਕਦੇ 14 ਸਾਲ ਦੀ ਕੁੜੀ ਦਾ ਵਿਆਹ ਹੋ ਚੱਲਿਆ ਉਹ ਸਰ ਉਹ ਹੋ ਗਿਆ ਰੁਕ ਗਿਆ ਸਰ ਕੀ ਟੋਟਲ ਮੈਟਰ ਦੱਸ ਦਿਓ ਕੀ ਹੈਗਾ ਜੀ ਉਹ 14 ਸਾਲਾਂ ਦਾ ਰਿਸ਼ਤੇਦਾਰ ਨੇ ਕਰ ਲਿਆ ਆਪ ਚ ਭੂਆ ਮਾਮੇ ਦੇ ਮੁੰਡਾ ਸੀਗਾ ਤੇ ਹੁਣ ਵੀ ਹੋਇਆ ਸਰ ਉਹ ਰੁਕ ਗਿਆ ਜੀ ਆਏ ਐਨਜੀਓ ਆਪਣੇ ਡੀਸੀ ਦਫ਼ਤਰੋਂ ਐਨਜੀਓ ਵਾਲੇ ਸਰਕਾਰੀ ਉਹਨਾਂ ਨੇ ਲਿਖਾਰ ਖੂੜਿਆ ਉਹਨਾਂ ਸਰ ਤੁਸੀਂ ਮੌਕੇ ਤੇ ਗਏ ਸੀ ਕਿੰਨੇ ਸਾਲ ਦੀ ਕੁੜੀ ਦੇ ਪ੍ਰੂਫ ਕੁੜੀ ਹੈ ਜੀ ਪ੍ਰੂਫ ਲੈ ਲਈ ਕੁੜੀ ਜਿਹੜੀ ਹੈ ਸਰ ਉਹ 15-16 ਸਾਲਾਂ ਦੀ ਹੈ ਮੁੰਡਾ ਮੁੰਡਾ ਜਿਹੜਾ 20 ਸਾਲਾਂ ਦਾ ਮੁੰਡਾ ਹੈਂਡੀਕੈਪਟ ਹੈ ਉਹ ਚੱਲਣ ਫਿਰਨ ਜੋਗਾ ਉਤਨਾ ਭੂਆ ਮਾਮੇ ਦੇ ਕੁੜੀ ਬੱਚੇ ਰਿਸ਼ਤੇਦਾਰੀ 'ਚ ਹੀ ਵਿਆਹ ਕਰ ਰਹੇ ਹਾਂਜੀ ਹਾਂਜੀ ਆਪਸ 'ਚ ਹੀ ਕਰਾ ਰਹੇ ਭੂਆ ਕੁੜੀ ਦੀ ਜਿਹੜਾ ਮੁੰਡਾ ਇਹਦੀ ਮਾਂ ਹੈ ਉਹ ਭੂਆ ਲੱਗਦੀ ਕੁੜੀ ਦੀ ਹਾਂਜੀ ਸਰ ਤੁਸੀਂ ਮੌਕੇ ਰਹੇ ਮੁੰਡੇ ਦੀ ਕੀ ਹਾਲਤ ਵੇਖੀ ਮੁੰਡਾ ਬਿਲਕੁਲ ਅਪਾਹਜ ਹੈ ਜੀ ਤੇ ਫਿਰ ਉਹਦੇ ਸਭ ਘੋੜੀ ਵੀ ਕੀਤੀ ਗਈ ਗੱਡੀ ਵੀ ਤਿਆਰ ਕਰਾਈ ਗਈ ਸੀ ਉਹ ਤੇ ਚਾਵਾਂ ਨੂੰ ਕੀਤੀ ਸੀ ਉਹਨਾਂ ਦੇ ਉਹ ਚਾਹ ਵਿੱਚ ਹੀ ਰਹਿ ਗਏ ਸਰ ਹੁਣ ਤੇ ਲੱਗਦਾ ਨਹੀਂ ਵੀ ਆ ਭੈਣ ਭਰਾ ਦਾ ਵਿਆਹ ਹੋ ਚੱਲਿਆ ਸੀ ਉਹ ਰੋਕਤਾ ਐਨਜੀਓ ਨੇ ਆਣ ਕੇ ਸਰ ਤੇ ਸਰ ਕੀ ਕਾਰਵਾਈ ਕੀਤੀ ਪਹਿਲੇ ਵੀ ਕੁੜੀ ਦਾ ਵਿਆਹ ਕੀਤਾ ਸੀ ਕਾਰਵਾਈ ਐਨਜੀਓ ਲੈ ਗਈ ਉਹਨਾਂ ਦੀ ਆਣ ਕੇ ਉਹਨਾਂ ਨੂੰ ਪੁੱਛ-ਪਾਲ ਕੇ ਲੈ ਲਿਆ ਇਹ ਥੋੜਾ ਕਹੀ ਪੈ ਜਾ ਕਹ ਤਾ ਮਜ਼ਾਕ ਨਾ ਚੰਗਾ ਭਲਾ ਜੰਗ ਮੈਨ ਮੁੰਡਾ ਸੀਗਾ ਉਹ ਉਹਦੇ ਸਾਹਮਣੇ ਚੱਕਰ ਚ ਉਹਦਾ ਨਗੇਲ ਟੱਗਾ ਮੇਰੀ ਢੇਡਿਆ ਮੇਰੇ ਭਰਾ ਦਾ ਮੈਂ ਕੋਈ ਇਦਾਂ ਦਾ ਥੋੜਾ ਮਾਰ
खादी हूं जा रही मेरी सकी भतीजी सी। ठीक है, मेरा बेटा बीमार सी, मेरी भतीजी नु ओदे नाल कोई लगाव सी, ओने अपनी मर्जी नाल कहा मैं शादी करनी है। कितनी उम्र सी भतीजी दी? भतीजी नु 16 साल है। 16 साल लगना जी, लग गया 2008 लग गया फरवरी महीने लगे गलत करन जा रहे सी, पर हुण ऐसा नहीं कर कुछ नहीं करा। मैडम किन्ने चिर तो तुहाडे कोल लड़की रह रही? मेरे को भाजी हो गया 10 महीने। भतीजी लगाव सी, अपनी मर्जी नाल कहा मैं शादी करनी। कितनी उम्र सी भतीजी दी? भतीजी नु 16 साल है। 16 साल लगना जी, लग गया 2008। फरवरी महीने लगे गलत करन जा रहे सी। हाँ, गलत करन जा रहे सी, पर हुण ऐसा नहीं कर कुछ नहीं करा। मैडम किन्ने चिर तो तुहाडे कोल लड़की रह रही? मेरे को भाजी हो गया 10 महीने। अच्छा, मौके ते तुहाडे कोल पहुंचे आ, लगदा कि जेकर कोई ना पहुंचदा तुसीं ब्याह कर देना सी लड़की दा? चलो भाई, ਤੁਸੀਂ ਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋਈ ਸੀ। ਹਾਂ, ਚਲੋ ਮੀਡੀਆ ਨੇ ਬਚਾ ਲਿਆ ਭਾਜੀ। ਨਹੀਂ, ਮੀਡੀਆ ਨੇ ਨਹੀਂ ਬਚਾਇਆ ਜੀ, ਇੱਕ ਐਨਜੀਓ ਜਿਹੜੀ ਲਾਗੇ ਖੜੇ ਨੇ ਉਹਨਾਂ ਨੇ ਬਚਾਇਆ, ਉਹਨਾਂ ਦਾ ਨਾਮ। ਹਾਂ, ਚਲੋ ਠੀਕ ਹੈ। ਮੀਡੀਆ ਨੇ ਤੇ ਸਾਰੇ ਨੇ ਬੁਲਾਇਆ, ਮੀਡੀਆ ਨੇ ਨਹੀਂ ਬਚਾਇਆ, ਮੀਡੀਆ ਨੇ ਬੁਲਾਇਆ ਵਾ। ਹਾਂ, ਲੜਕੇ ਦੀ ਉਮਰ ਕਿੰਨੀ ਹੈ ਜੀ? ਲੜਕੇ ਦੀ ਉਮਰ ਭਾਈ 19। ਅੱਛਾ, ਲੜਕੀ ਨੂੰ ਹੋਇਆ ਕੀ ਸੀ ਜੀ? ਉਹਨਾਂ ਨੂੰ ਨਹੀਂ ਉੱਠ ਸਕਦਾ ਭਾਈ, ਜੰਗ ਮੈਨ ਸੀਗਾ ਤੇ ਸੱਟ ਲੱਗੀ ਇਥੇ ਬ੍ਰੇਨ ਤੇ। ਅੱਛਾ, ਹਾਂ, ਉਹਦੀਆਂ ਜੋ ਵੀ ਮਤਲਬ ਕਿ 19 ਮਾਰਚ ਦਾ ਉਹ ਤੋਂ ਬਾਅਦ ਤੇ 2 ਮਹੀਨੇ ਕੇ ਹੜ ਕੇਸ ਵੀ ਰਿਹਾ ਵਾ। ਪੁਲਿਸ ਅਧਿਕਾਰੀਆਂ ਨੇ ਫਿਲਹਾਲ ਤੁਹਾਨੂੰ ਕੀ ਕਿਹਾ? ਕੁਛ ਨੀ, ਉਹ ਕਹਿੰਦੇ ਕਿ ਸ਼ਾਦੀ ਤੁਸੀਂ ਨਹੀਂ ਕਰਨੀ। ਮੈਂ ਕਿਹਾ ਆਪਾਂ ਨਹੀਂ ਕਰਨੀ, ਗਲਤੀ ਹੋ ਗਈ ਸਾਡੇ ਕੋਲ ਬਸ। 14 ਸਾਲ ਦੀ ਕੁੜੀ ਦਾ ਵਿਆਹ ਹੋ ਚੱਲਿਆ ਉਹ ਸਰ, ਉਹ ਹੋ ਗਿਆ, ਰੁਕ ਗਿਆ ਸਰ। मेरा बेटा बीमार सी, मेरी भतीजी नु ओदे नाल कोई लगाव सी, ओने अपनी मर्जी नाल कहा मैं शादी करनी है। कितनी उम्र सी भतीजी दी? भतीजी नु 16 साल है। 16 साल लगना जी, लग गया 2008 लग गया लगना फरवरी महीने लगे लगना। हाँ, गलत करन जा रहे सी, पर हुण ऐसा नहीं कर कुछ नहीं करा। मैडम किन्ने चिर तो तुहाडे कोल लड़की रह रही? मेरे को भाजी हो गया 10 महीने। भतीजी नु कोई लगाव सी, ओने अपनी मर्जी नाल कहा मैं शादी करनी। कितनी उम्र सी भतीजी दी? भतीजी नु 16 साल है। 16 साल लगना जी, लग गया 2008 लग गया
ਬਾਜੀ ਆ ਫਰਵਰੀ ਦੇ ਮਹੀਨੇ ਲੱਗੇ ਹਾਂ ਗਲਤ ਕਰਨ ਜਾ ਰਹੇ ਸੀ ਪਰ ਹੁਣ ਐਸਾ ਨਹੀਂ ਕੁਝ ਨਹੀਂ ਕਰਾਂ ਮੈਡਮ ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ ਮੇਰੇ ਕੋਲ ਭਾਜੀ ਹੋ ਗਿਆ ਉਹਨੂੰ 10 ਮਹੀਨੇ ਹੋ ਗਏ ਅੱਛਾ ਮੌਕੇ ਤੇ ਤੁਹਾਡੇ ਕੋਲ ਪਹੁੰਚੇ ਆ ਲੱਗਦਾ ਕਿ ਜੇਕਰ ਕੋਈ ਨਾ ਪਹੁੰਚਦਾ ਤੁਸੀਂ ਵਿਆਹ ਕਰ ਦੇਣਾ ਸੀ ਲੜਕੀ ਦਾ ਚਲੋ ਭਾਈ ਜੀ ਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋਈ ਸੀ ਹਾਂ ਚਲੋ ਮੀਡੀਆ ਨੇ ਬਚਾ ਲਿਆ ਭਾਜੀ ਨਹੀਂ ਮੀਡੀਆ ਨੇ ਨਹੀਂ ਬਚਾਇਆ ਜੀ ਇੱਕ ਐਨਜੀਓ ਜਿਹੜੀ ਲਾਗੇ ਖੜੇ ਨੇ ਉਹਨਾਂ ਨੇ ਬਚਾਇਆ ਉਹਨਾਂ ਦਾ ਨਾਮ ਚਲੋ ਮੀਡੀਆ ਤੇ ਸਾਰੇ ਨੇ ਬੁਲਾਇਆ ਮੀਡੀਆ ਨੇ ਨਹੀਂ ਬਚਾਇਆ ਮੀਡੀਆ ਨੇ ਬੁਲਾਇਆ ਵਾ ਹਾਂ ਲੜਕੇ ਦੀ ਉਮਰ ਕਿੰਨੀ ਹੈਗੀ ਸੀ ਲੜਕੇ ਦੀ ਉਮਰ ਭਾਈ 19 ਅੱਛਾ ਲੜਕੀ ਨੂੰ ਹੋਇਆ ਕੀ ਸੀ ਜੀ ਉਹਨਾਂ ਨੂੰ ਨਹੀਂ ਉੱਠ ਸਕਦਾ ਭਾਈ ਜੰਗ ਮੈਨ ਸੀਗਾ ਤੇ ਸੱਟ ਲੱਗੀ ਇਥੇ ਬ੍ਰੇਨ ਤੇ ਅੱਛਾ ਹਾਂ ਉਹਦੀਆਂ ਜੋ ਵੀ ਮਤਲਬ ਕਿ 19 ਮਾਰਚ ਦਾ ਉਹ ਤੋਂ ਬਾਅਦ ਇਥੇ 2 ਮਹੀਨੇ ਕੇ ਹੜ ਕੇਸ ਵੀ ਰਿਹਾ ਵਾ ਅਪ੍ਰੈਲ ਮਹੀਨੇ ਚ ਉਹਨੂੰ ਸੱਟ ਲੱਗੀ 2 ਅਪ੍ਰੈਲ ਨਹੀਂ ਮੰਜੇ ਤੋਂ ਉੱਠ ਕੇ ਚੱਲ ਕੇ ਆ ਸਕਦਾ ਥਾਣੇ ਆਏਗਾ ਨਹੀਂ ਥਾਣੇ ਨੇ ਉਹਨੂੰ ਫੜ ਕੇ ਲਿਆਣਾ ਪੈਂਦਾ ਫਿਰ ਇਹ ਗੱਲ ਕਹੋ ਨਾ ਫਿਰ ਆ ਕੇ ਕਿੰਨੇ ਵਿੱਚ ਚੱਲਦੀ ਗਾੜੀ ਸਿਨੇਮਾ ਚੱਲ ਰਿਹਾ ਹਾਂਜੀ ਜਿਹੜਾ ਕੋਰਟ ਤੋਂ ਤੁਸੀਂ ਮੰਨਦੇ ਹੋ ਨਾ ਕੋਈ ਠੀਕ ਨਹੀਂ ਹੈ ਹਾਂਜੀ ਹਾਂਜੀ ਤਾਂ ਫਿਰ ਵੀ ਤੁਸੀਂ ਲੜਕੀ ਸ਼ਾਦੀ ਕਰਦੇ ਚਲੋ ਭਾਈ ਚਲੋ ਆਪਾਂ ਗਲਤੀ ਮੰਨਦੇ ਹਾਂ ਹਾਂਜੀ ਪੁਲਿਸ ਅਧਿਕਾਰੀਆਂ ਨੇ ਫਿਲਹਾਲ ਤਾਂ ਕੀ ਕਿਹਾ ਇਹ ਥੋੜਾ ਕਾਲੀ ਵਾ ਪੈ ਜਾ ਕਹਤਾ ਤਾਂ ਮਜ਼ਾਕ ਨਾ ਚੰਗਾ ਭਲਾ ਜੰਗ ਮੈਨ ਮੁੰਡਾ ਸੀਗਾ ਉਹਦੇ ਸੰਬੰਧ ਦੇ ਚੱਕਰ ਚ ਉਹਦਾ ਨਗੇਲ ਟੱਗਾ ਮੇਰੀ ਟੇਡਿਆ ਮੇਰੇ ਭਰਾ ਦਾ ਮੈਂ ਕੋਈ ਇਦਾਂ ਦਾ ਥੋੜਾ ਮਾਰਾ ਸੋਚੂਗੀ ਉਹਦਾ ਸਿਆਣੇ ਬੰਦੇ ਹਾਂ ਤੁਸੀਂ ਆਪ ਸਮਝਦਾਰ ਆ ਕਹਤਾ ਰੋਹੀ ਆਪਣਾ ਤਕਲੀਫ ਸੁਣਾਉਂਦੇ ਸਾਡਾ ਸਾਰਾ ਮੱਲਾ ਦੋਈ ਦੋਗਾ ਸਾਡਾ ਇਹ ਉਮਰ ਉਹ ਬੱਚੇ ਦੀ ਸੇਵਾ ਕਰਕੇ ਉਹਨੂੰ ਠੀਕ ਕਰਨ ਦੀ ਆ ਨਾ ਉਹਦੇ ਵਿਆਹ ਕਰਨ ਦੀ ਨਹੀਂ ਇਦਾਂ ਕੀਤਾ ਸੀ ਆਪਣੇ ਆਪ ਦਾ ਵਿਆਹ ਕੀਤਾ ਵਾ ਉਹ ਮੇਰੇ ਟੇਡਿਆ ਮੇਰੇ अपनी मर्जी ना क्या मैं शादी करनी है भतीजी नु 16 साल गलत करन जा रहे सी पर हुण ऐसा नहीं कुछ नहीं करा ਮੈਡਮ ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ ਮੇਰੇ ਕੋਲ ਭਾਜੀ ਹੋ ਗਿਆ ਉਹਨੂੰ 10 ਮਹੀਨੇ ਹੋ ਗਏ ਚੱਲ ਜਾ ਚੱਲ ਜਾ ਚੱਲ ਜਾ ਚੱਲ ਜਾ ਮੁੰਡੇ ਨੂੰ ਵੀ ਗਿਆ 12 12 ਸਾਲਾਂ ਦੀਆਂ ਭਾਜਾਂ ਨਾ ਉਹ ਕੀ ਕਰ ਲੈਂਦੇ ਉਹ ਮੇਰੀ ਥੋੜਾ ਮੇਰੀ ਧੀਆ ਨੂੰ ਮੁੰਡੇ ਨੂੰ ਮੇਰਾ ਬੇਟਾ ਬਿਮਾਰ ਸੀ ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਾਅ ਸੀ ਉਹਨੇ ਆਪਣੀ ਮਰਜ਼ੀ ਨਾਲ ਕਿਹਾ ਮੈਂ ਸ਼ਾਦੀ ਕਰਨੀ ਹੈ ਕਿੰਨੀ ਉਮਰ ਸੀ ਭਤੀਜੀ ਦੀ ਭਤੀਜੀ ਨੂੰ 16 ਸਾਲ ਹੈ 16 ਸਾਲ ਲੱਗਣਾ ਜੀ 2008 ਬਾਜੀ ਆ ਫਰਵਰੀ ਦੇ ਮਹੀਨੇ ਲੱਗੇ ਲੱਗਦਾ ਗਲਤ ਕਰਨ ਜਾ ਰਹੇ ਸੀ ਪਰ ਹੁਣ ਐਸਾ ਨਹੀਂ ਕੁਝ ਨਹੀਂ ਕਰਾਂ ਮੈਡਮ ਕਿੰਨੇ ਚਿਰ ਤੋਂ ਤੁਹਾਡੇ ਕੋਲ